अस्सलाम वालेकुम, की हाल चाल है ताड़ा? ठीक ठाक हो तुसी सारे? कैसी तबीयत है ताड़ी सारियां दी? अल्लाह करे तुसी सारे हसते रवो ते वसते रवो। ते अज आ गए हैं फिर महकमा मौसमियात। पहले मैं तुहानू दस दवां कि खासी ठंड है, बारिश काफ़ी हो रही है कल दी, ते बर्फबारी ते नहीं, बारिश काफ़ी हो रही है ते बड़ी ठंड है। ते हुण कम शम करके मैं फारग हुई ते क्या कि हुण मैं थोड़ा जा कर लईए असी नायाब जमानिया दा जिक्र कर लईए। ते नायाब जमानिया विच मैं कहा ठंड दे हवाले दे नाल मेरे ज़ेहन च आया कि सर्दियां ने, ते सर्दियां ते सरों दा साग ते ओह किहड़ा कौन होएगा जिहड़ा सरों दा साग ना खाए? ओह ते पंजाबी नहीं जिहड़ा सरों दा साग ना खावे, या जिहनूं पता ना होवे, या जिहने कदी खादा ना होवे, या जिहने कदी चखिया ना होवे, ते या उन्हें शौक ना हो नहीं सकता। गंदला दा साग ते मक्खण मकई रिन के ले आई आ मैं, ले आई आ मैं सजना दे लई। गंदला दा साग ते मक्खण मकई लस्सी उत्ते मक्खण दा पिड़ा पिया तरदा, हथी मैं खुआवा तेनू जी मेरा करदा ਲੋਈ ਗੁਲੋਕਾਰੀ ਹੋ ਗਈ। ਗੰਧਲਾ ਦਾ ਸਾਗ ਤੇ ਮੱਖਣ ਮਕਈ, ਤੇ ਗੰਧਲਾ ਦਾ ਸਾਗ ਹੋਵੇ ਔਰ ਸਰਦੀਆਂ ਚ ਖਾਸ ਇਹ ਖਾਸ ਖਾਸ ਆਈਟਮ ਹੁੰਦਾ ਜੇ ਬਈ। ਸਾਗ ਨੂੰ ਪਸੰਦ ਕਰਨ ਵਾਲੇ ਇੰਨੇ ਲੋਕ ਨੇ ਨਾ ਕਿਸੇ ਸ਼ੁਮਾਰ ਹੀ ਨਾ ਕੀਤੇ ਜਾਣ ਕਿ ਇੰਨਾ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਸਾਗ ਘਰਾਂ ਚ ਪੱਕਦਾ ਹੈ, ਤੋਹਫ਼ਤਨ ਪਕਾ ਕੇ ਭੇਜਿਆ ਜਾਂਦਾ ਵੀ ਭੈਣਾਂ ਭਰਾਵਾਂ ਨੂੰ, ਜਿਵੇਂ ਕਿ ਕਿਸੇ ਨੇ ਪਕਾਇਆ ਹੋਵੇ ਤੇ ਉਹ ਪਕਾ ਕੇ ਭੇਜਿਆ। ਬਾਜ਼ਾਰ 'ਚ ਜਾ ਕੇ ਲੋਕ ਸ਼ੌਕ ਨਾਲ ਖਰੀਦ ਕੇ ਲਿਆਉਂਦੇ ਨੇ, ਜਿਹਨਾਂ ਦੇ ਆਪਣੀਆਂ ਪੈਲੀਆਂ ਨੇ ਜਾਂ ਜ਼ਮੀਨ ਬੰਨੀ ਹੈ ਉਹ ਆਪਣਾ ਤੋੜ ਕੇ ਲਿਆਉਂਦੇ ਨੇ, ਨਹੀਂ ਸਾਡੇ ਵਰਗੇ ਬਾਜ਼ਾਰਾਂ ਤੋਂ ਜਾ ਕੇ ਖਰੀਦ ਕੇ ਲਿਆਉਂਦੇ ਨੇ। ਪਰ ਸਾਗ ਖਾਣਾ ਜ਼ਰੂਰ ਹੈ, ਇਹ ਨਹੀਂ ਹੋ ਸਕਦਾ ਕਿ ਸਾਗ ਨਾ ਖਾਓ। ਉਹ ਪੰਜਾਬੀ ਨਹੀਂ ਜਿਹੜਾ ਵੀ ਸਾਗ ਨਾ ਖਾਵੇ। ਅਤੇ ਸਾਗ ਜਿਹੜਾ ਵੀ ਸਰੋਂ ਦਾ, ਅਸੀਂ ਆਪਣੇ ਬਚਪਨ ਵਿੱਚ ਅਸੀਂ ਆਪਣੇ ਖਾਲਾ ਦੇ ਪਿੰਡ ਜਾਂਦੇ ਹੁੰਦੇ ਸਾਂ। ਮੇਰੀ ਅੱਲਾ ਜਨਤਾ 'ਚ ਜਗ੍ਹਾ ਦੇਵੇ ਮੇਰੀ ਖਾਲਾ ਨੂੰ, ਮੇਰੇ ਕਿੱਸਿਆਂ 'ਚ ਖਾਲਾ ਮੇਰੀ ਅਕਸਰ ਜਿਹੜੀ ਹੈ ਆ ਜਾਂਦੀ ਹੈ, ਉਸੇ ਤੋਂ ਹੀ ਆ ਜਾਂਦੀ ਹੈ ਕਿ ਅਸੀਂ ਜਾਂਦੇ ਰਹਿੰਦੇ ਸਾਂ ਛੋਟੀਆਂ ਵਿੱਚ ਨਾ ਉਹਨਾਂ ਦੇ ਕੋਲ। ਇਸ ਤਰ੍ਹਾਂ ਪੂਰਾ ਖੇਤ ਜਿਹੜਾ ਹੁੰਦਾ ਸੀ ਨਾ ਉਹ ਭਰਿਆ ਹੁੰਦਾ ਸੀ ਸਰੋਂ ਦੇ ਨਾਲ, ਪੀਲੇ ਪੀਲੇ ਫੁੱਲ ਜਿੱਥੇ ਤੱਕ ਤੁਸੀਂ ਦੇਖੋ ਸਾਰੇ, ਜਿਹਨਾਂ ਨੇ ਦੇਖੇ ਨੇ, ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਸ਼ਾਇਦ ਉਹਨਾਂ ਨੇ ਨਾ ਦੇਖੇ ਹੋਣ, ਜਿਹਨਾਂ ਨੇ ਉਹ ਖੇਤ ਦੇਖੇ ਨੇ ਆਪਣੇ ਤੋਂ, ਇੰਨੇ ਖੂਬਸੂਰਤ ਉਹ ਮੰਜ਼ਰ ਲੱਗਦਾ ਵੇ ਨਾ, ਇੰਨਾ ਪਿਆਰਾ ਲੱਗਦਾ। ਖੇਤ ਹੀ ਬੜਾ ਸੋਹਣਾ ਲੱਗਦਾ ਸਾਗ, ਅਤੇ ਬਾਅਦ 'ਚ ਤੁਸੀਂ ਖਾਂਦੇ ਹੋ ਉਹ ਖੇਤ ਇੰਨਾ ਖੂਬਸੂਰਤ ਲੱਗਦਾ। ਫਿਰ ਉੱਥੋਂ ਉਹ ਤੋੜ ਤੋੜ ਕੇ ਨਾ ਗੰਦਲਾਂ ਲੈ ਕੇ ਆਉਣੀਆਂ, ਇੱਕ ਚਾਦਰ ਲੈ ਜਾਂਦੇ ਸਨ ਘਰੋਂ, ਉਹ ਸਾਰੀਆਂ ਜੜੀਆਂ ਖੇਤ 'ਚ ਵੜ ਜਾਂਦੀਆਂ ਸਨ ਔਰ ਫਿਰ ਡੰਡੀ ਡੰਡੀ ਤੋੜ ਤੋੜ ਕੇ ਨਾ ਗੰਦਲਾਂ ਤੋਂ ਢੇਰ ਲਾ ਲੈਣਾ। ਉਹ ਐਡੀ ਪੰਡ ਲੈ ਕੇ ਆਉਣੀ, ਐਡੀ ਪੰਡ ਜਿਹੜੀ ਲੈ ਕੇ ਆਉਣੀ, ਫਿਰ ਆ ਕੇ ਸਭ ਮੰਜੀ 'ਤੇ ਵਿਛਾ ਲੈਣੀ ਉਹ ਚਾਦਰ, ਉਹ ਪੰਡ ਖੋਲ੍ਹ ਕੇ ਚਾਦਰ। ਅਤੇ ਦਾਤ ਹੁੰਦਾ ਸੀ, ਦਾਤ ਦੇ ਨਾਲ ਸਾਗ ਕੱਟਿਆ ਜਾਂਦਾ ਹੈ ਜ਼ਿਆਦਾਤਰ। ਪਹਿਲੇ ਜ਼ਮਾਨਿਆਂ 'ਚ ਔਰਤਾਂ ਹਰ ਸਬਜ਼ੀ ਹਰ ਚੀਜ਼ ਜਿਹੜੀ ਹੈ ਨਾ ਉਹ, ਜਿਹਨਾਂ ਨੂੰ ਆਦਤ ਸੀ ਦਾਤ ਨਾਲ ਕੱਟਣ ਦੀ, ਉਹ ਫਿਰ ਉਹ ਦਾਤ ਨਾਲ ਹੀ ਕੱਟਦੀਆਂ ਸਨ ਹਰ ਚੀਜ਼। ਪਰ ਇੱਕ ਸਪੈਸ਼ਲੀ ਸਾਗ ਜਿਹੜਾ ਵੇ ਉਹਦੇ ਵਾਸਤੇ ਤਾਂ ਦਾਤ ਜਿਹੜਾ ਵੇ ਨਾ, ਜਿਹੜੇ ਸਾਡੇ ਵਰਗੇ ਕਦੀ ਨਹੀਂ ਵੀ ਕੱਟਦੇ, ਫਿਰ ਉਹ ਕਹਿੰਦੇ ਚਲੋ ਵੀ ਦਾਤ ਨਾਲ ਕੱਟ ਲਈਏ। ਦਾਤ ਨਾਲ ਸਾਗ ਬੜਾ ਚੰਗਾ ਕੱਟਿਆ ਜਾਂਦਾ ਵੇ, ਉਹਨੂੰ ਪੈਰ ਦੇ ਥੱਲੇ ਐਸਾ ਰੱਖ ਲਈਦਾ ਵੇ, ਉਹਦਾ ਬਣਿਆ ਹੁੰਦਾ ਵੇ, ਉਹ ਤੋਂ ਫਿਰ ਬਸ ਫੜ ਲਓ ਥੋੜ੍ਹਾ ਥੋੜ੍ਹਾ ਔਰ ਸਾਗ ਨੂੰ ਕੱਟਣਾ ਸ਼ੁਰੂ ਕਰ ਦਿਓ। ਇੰਨਾ ਖੂਬਸੂਰਤ ਕਟਿੰਗ ਉਹਦੇ ਨਾਲ ਹੁੰਦੀ ਹੈ ਨਾ ਕਿ ਬੜੀ ਅੱਛੀ ਦਾਤ ਨਾਲ ਕਟਿੰਗ ਹੁੰਦੀ। ਫਿਰ ਉਹਨੂੰ ਬਾਲਟੀ ਵਿੱਚ ਕੱਟ ਕੱਟ ਕੇ ਨਾਲ ਬਾਲਟੀ ਪਾਣੀ ਦੀ ਰੱਖ ਲੈਣੀ ਅਤੇ ਬਾਲਟੀ ਵਿੱਚ ਪਾਈ ਜਾਣਾ, ਨਾਲ ਚੁੱਲ੍ਹੇ 'ਤੇ ਚੜਾ ਦੇਣੀ ਹਾਂਡੀ, ਮਿੱਟੀ ਦੀ ਹਾਂਡੀ, ਪਾਣੀ ਪਾ ਕੇ ਥੋੜ੍ਹਾ ਜਿਹਾ ਕਿ ਉਹ ਪਾਣੀ ਗਰਮ ਹੋਵੇ, ਲੱਕੜਾਂ ਦੀ ਅੱਗ ਬਲ ਗਈ ਹੈ ਅਤੇ ਨਾਲੋਂ ਨਾਲ ਸਾਗ ਇਸ ਤਰ੍ਹਾਂ ਉਹ ਤੇਜ਼ੀ ਨਾਲ ਕੱਟੇ, ਪ੍ਰੈਕਟਿਸ ਹੁੰਦੀ ਸੀ ਬੜੀ ਤੇਜ਼ੀ ਨਾਲ ਕੱਟਦੀਆਂ ਸਾਂ, ਅਤੇ ਨਾਲੋਂ ਨਾਲ ਫਿਰ ਉਹ ਜਿਹੜਾ ਬਾਲਟੀ ਵਿੱਚੋਂ ਕੱਢ ਕੇ ਧੋਤਾ ਜਾਂਦਾ ਸੀ ਉਹ ਹਾਂਡੀ 'ਚ ਪਾਈ ਜਾਣਾ, ਕੱਟੀ ਜਾਣਾ ਅਤੇ ਨਾਲ ਜੀ ਸਾਗ। ਚਲੋ ਬਈ ਜਦੋਂ ਸਾਰਾ ਕੱਟਿਆ ਗਿਆ ਉੱਤੇ ਢੱਕਣ ਦੇ ਦਿਓ ਅਤੇ ਸਾਗ ਪੱਕਣ ਲੱਗ ਪੈਣਾ। ਜਦੋਂ ਪੱਕਣ ਦਿਓ ਆ ਗਿਆ, ਉਹਨਾਂ ਲਹਿਰਾ ਸਾਗ ਹੁੰਦਾ ਸੀ, ਇੰਨੀਆਂ ਅੱਛੀਆਂ ਜ਼ਮੀਨਾਂ ਹੁੰਦੀਆਂ ਸਨ ਉਸ ਜ਼ਮਾਨੇ 'ਚ। ਬਸ ਫਟਾਫਟ ਨਾਲ ਆਟੇ ਛਾਟੇ ਗੁੰਨਣੇ ਅਤੇ ਨਾਲ ਹੋ ਜਾਣਾ ਸਾਗ ਜਿਹੜਾ, ਅਤੇ ਉਹ ਫਿਰ ਉਹਦੇ ਵਿੱਚ ਅੱਲਣ ਪਾਇਆ ਜਾਂਦਾ ਵੇ। ਸਾਰੇ ਜਿਹੜੇ ਸਾਗ ਪਕਾਉਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਅੱਲਣ ਪਾਇਆ ਜਾਂਦਾ, ਮਿੱਟੀ ਮਕਈ ਦਾ ਆਟਾ ਪਾ ਕੇ ਘੋਟਿਆ ਜਾਂਦਾ ਵੇ ਉਹਨੂੰ। ਉਹਨਾਂ ਵਿੱਚ ਇੱਕ
कॉल आ गई है मेरी, तो हुण मैं इहनू चुक अटेंड नहीं कर सकनी आ। चलो गल करदी रहनी है कि हुण मैं जा के करांगी, उदों तक इह कॉल कट जाणी। ते अलण पा के फिर मक्की दा अलण पा के जिहड़ा ना उहनू फिर घोटिया जांदा सी। ਉਹ ਜਦੋਂ ਚੰਗਾ ਘੁੱਟ ਜਾਂਦਾ ਸੀ, ਘੋਟਣਾ ਹੁੰਦਾ ਸੀ ਲੱਕੜ ਦਾ, ਲੱਕੜ ਦਾ ਘੋਟਣਾ ਵੀ, ਔਰ ਤੇਰੇ ਦੀ ਇਸ ਤਰ੍ਹਾਂ ਹਾਂਡੀ ਵਿੱਚ ਚੱਲਦੀ ਸੀ ਨਾ ਗੋਲ ਗੋਲ ਹੱਥ, ਤੇ ਅੱਲਣ ਪਾਈ ਜਾਣਾ ਤੇ ਨਾਲ ਘੋਟੀ ਜਾਣਾ, ਉਹ ਫਿਰ ਐਸਾ ਹੋ ਜਾਂਦਾ ਸੀ ਬਿਲਕੁਲ ਮੱਖਣ ਦੀ ਤਰ੍ਹਾਂ, ਬਿਲਕੁਲ ਜਿਵੇਂ ਇਸ ਤਰ੍ਹਾਂ ਸਾਗ ਘੁੱਲ ਜਾਂਦਾ ਸੀ ਨਾ। ਉਸ ਤੋਂ ਬਾਅਦ ਨਾਲ ਤਵੀ ਰੱਖ ਲੈਣੀ ਤੇ ਰੋਟੀਆਂ ਪੱਕਣੀਆਂ ਤੇ ਸਾਗ ਇੱਕ ਪਾਸੇ। ਜਿਹੜਾ ਬਿਲਕੁਲ ਪੇਂਡੂਆਨਾ ਤਰੀਕਾ ਕਹਿ ਲਓ ਜਾਂ ਅਸਲੀ ਤਰੀਕਾ ਕਹਿ ਲਓ, ਜੋ ਵੀ ਤੁਸੀਂ ਕਹਿ ਲਓ, ਪੁਰਾਣਾ ਤਰੀਕਾ ਕਹਿ ਲਓ, ਨਾਯਾਬ ਜ਼ਮਾਨਿਆਂ ਦਾ ਤਰੀਕਾ ਕਹਿ ਲਓ, ਉਹ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਸਾਗ ਪਕਾ ਕੇ ਰੱਖ ਲਿਆ ਜਾਂਦਾ ਸੀ ਤੇ ਨਾਲੋ ਨਾਲ ਉਹਨੂੰ ਫਿਰ ਪਿਆਲੀਆਂ ਵਿੱਚ ਪਾ ਕੇ ਤੇ ਉੱਪਰ ਮੱਖਣ ਪਾ ਪਾ ਕੇ ਦੇਣਾ। ਕੋਈ ਤੜਕਾ ਨਹੀਂ ਉਹਦੇ 'ਚ ਲੱਗਦਾ ਸੀ, ਕੋਈ ਕੁਛ ਨਹੀਂ, ਅੱਲਣ ਪਾ ਕੇ ਉਹਨੂੰ ਘੋਟਿਆ ਜਾਂਦਾ ਸੀ। ਅਸੀਂ ਆਪਣੇ ਖਾਨਾਂ ਦੇ ਘਰ ਜਿਹੜਾ ਖਾਂਦੇ ਹੁੰਦੇ ਸਾਂ, ਇੰਨਾ ਟੇਸਟੀ ਸਾਗ ਮੈਂ ਦੱਸ ਨਹੀਂ ਸਕਦੀ, ਮੈਂ ਅੱਜ ਤੱਕ ਉਸਦਾ ਜ਼ਾਇਕਾ ਨਹੀਂ ਭੁੱਲੀ ਆ। ਕਿਉਂਕਿ ਚਾਟੀ ਦਾ ਹੁੰਦਾ ਸੀ ਮੱਖਣ ਘਰ ਦਾ, ਉਹ ਜਿਹੜਾ ਫਿਰ ਲੱਸੀ ਲਾ ਕੇ ਮੱਖਣ, ਜਿਹੜੀ ਚਾਟੀ ਦਾ ਦੁੱਧ ਕੜਿਆ ਹੋਇਆ ਮੱਖਣ ਬਣਦਾ ਨਾ, ਉਹਦਾ ਟੇਸਟ ਉਹ ਆਮ ਮੱਖਣ 'ਚ ਮਿਲ ਹੀ ਨਹੀਂ ਸਕਦਾ, ਜਿਹੜਾ ਚਾਟੀ ਦਾ ਮੱਖਣ ਹੁੰਦਾ ਉਹ। ਫਿਰ ਜਿਹਨਾਂ ਨੇ ਖਾਧਾ ਹੈ ਉਹਨਾਂ ਨੂੰ ਪਤਾ ਹੈ। ਤਾਂ ਫਿਰ ਹਾਲਾਂ ਨੇ ਪਕਾ ਕੇ ਨਾਲ ਦੇ ਚੁੱਲ੍ਹੇ 'ਤੇ, ਨਾਲ ਹੀ ਦੂਸਰਾ ਚੁੱਲ੍ਹਾ ਹੁੰਦਾ ਸੀ ਤਾਂ ਰੱਖ ਲੈਣਾ, ਥੋੜ੍ਹਾ ਥੋੜ੍ਹਾ ਸੇਕ ਉੱਥੋਂ ਜਾਂਦਾ ਵੀ, ਤਵੀ 'ਤੇ ਵੱਡੀਆਂ ਵੱਡੀਆਂ ਪਕੜੀਆਂ ਰੋਟੀਆਂ, ਤੇ ਫਿਰ ਉਹ ਖਾਲਾਂ ਨੇ ਗਰਮ ਗਰਮ ਪਿਆਲੀਆਂ 'ਚ ਪਾਉਣਾ ਸਾਗ, ਤੇ ਉੱਤੋਂ ਇਹਨਾਂ ਪਾਉਣਾ ਮੱਖਣ, ਤੇ ਰੋਟੀਆਂ ਚੰਗੇਰਾਂ 'ਚ ਰੱਖ ਕੇ ਫੜਾਈ ਜਾਣੀਆਂ। ਓਏ ਹੋਏ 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 ਬਈ, ਗੱਲ ਛੱਡ ਦਵੋ ਸਾਗ ਦੀ, ਜਿਹਨਾਂ ਨੇ ਇਸ ਤਰ੍ਹਾਂ ਖਾਧੇ ਨੇ ਬਚਪਨ 'ਚ, ਕਿ ਜਿਹੜੇ ਆਪਣੇ ਤਾਜ਼ਾ ਪੱਕਦਾ ਵੇ ਰੋਸੀ ਵੇਲੇ ਬੈਠੇ ਤੁਸੀਂ ਮੰਜੀਆਂ 'ਤੇ ਖਾ ਰਹੇ ਹੋ, ਤਵੀ ਦੀਆਂ ਰੋਟੀਆਂ ਨੇ ਉਹ ਨੇ, ਫਿਰ ਐਵੇਂ ਕਿ ਮੱਕੀ ਦੀ ਰੋਟੀ ਵੀ ਪੱਕਦੀ ਹੁੰਦੀ ਸਾਗ ਦੇ ਨਾਲ, ਬੜੀ ਸ਼ੌਕ ਨਾਲ ਮੱਕੀ ਦੀ ਰੋਟੀ ਵੀ ਪੱਕਦੀ ਹੈ, ਕਿ ਮੱਕੀ ਦੀ ਰੋਟੀ ਤੇ ਸਾਗ ਲਾਜ਼ਮ ਮਲਜ਼ੂਮ ਹੈ। ਪਰ ਐਵੇਂ ਹਾਲਾਂ ਸਾਡੀ ਨੇ ਫਿਰ ਮੱਕੀ ਦੀਆਂ ਰੋਟੀਆਂ ਵੀ ਪਕਾਉਣੀਆਂ, ਤੇ ਨਾਲ ਜਿਹੜਾ ਜਿਹਨਾਂ ਨੇ ਦੂਸਰੀ, ਕਿਉਂਕਿ ਉਹਨਾਂ ਦੀ ਫੈਮਿਲੀ ਕਾਫੀ ਬੜੀ ਸੀ, ਉਹਨਾਂ ਦੀ ਫੈਮਿਲੀ, ਤੇ ਉਹ ਫਿਰ ਕੁਛ ਲੋਕ ਮੱਕੀ ਦੀ ਰੋਟੀ ਖਾਂਦੇ ਸਨ, ਕੁਛ ਕਣਕ ਵਾਲੀ ਰੋਟੀ ਇਹਦੇ ਨਾਲ ਫਿਰ ਸਾਗ ਖਾਧਾ ਜਾਂਦਾ ਸੀ, ਤੇ ਉਹ ਫਿਰ ਦੋਨੋਂ ਕਿਸਮ ਦੀਆਂ ਪੱਕਦੀਆਂ ਸਨ। ਮੈਨੂੰ ਆਪਣੇ ਜ਼ਾਤੀ ਤੌਰ 'ਤੇ ਮੈਨੂੰ ਵੀ ਜਿਹੜਾ ਨਾ ਕਣਕ ਦੀ ਰੋਟੀ ਦੇ ਨਾਲ ਮੈਨੂੰ ਸਾਗ ਜ਼ਿਆਦਾ ਚੰਗਾ ਲੱਗਦਾ ਵੇ, ਆਪਣੀ ਆਪਣੀ ਚੁਆਇਸ ਹੈ। ਉਹ ਫਿਰ ਮੱਕੀ ਦੀ ਰੋਟੀ ਵੀ ਪਕਾ ਕੇ ਤੇ ਉੱਤੇ ਥੋੜ੍ਹਾ ਜਿਹਾ ਮੱਖਣ, ਇਸ ਤਰ੍ਹਾਂ ਫਟਾਫਟ ਗਰਮ ਗਰਮ ਦੇ ਉੱਤੇ ਮੱਖਣ ਲਾ ਦਿੰਦੇ ਨੇ, ਉਹ ਵੀ ਖਾਓ ਸਾਗ ਦੇ ਨਾਲ, ਬੜਾ ਹੀ ਮਜ਼ਾ ਆਉਂਦਾ। ਮੇਰੀ ਅੰਮੀ ਦਾ ਤਾਂ ਫੇਵਰੇਟ ਡਿਸ਼ ਸੀ, ਅੰਮੀ ਕਹਿੰਦੀ ਸੀ ਬਈ ਮੱਕੀ ਦੀ ਰੋਟੀ ਮੈਨੂੰ ਦੇ ਦਿਓ, ਮੈਂ ਖਾਲਾ ਵੱਲ ਜਾਣਾ, ਅਤੇ ਮੈਨੂੰ ਸਾਗ ਦੇ ਦਿਓ। ਉਹਨਾਂ ਨੂੰ ਬੜਾ ਅੱਛਾ ਲੱਗਦਾ ਸੀ, ਸਾਰੇ ਅੰਮੀ ਸਾਰੇ ਇਹ ਸੁਭਾਅ ਤੇ ਸਰਦੀਆਂ ਦੀ, ਅਤੇ ਹਰ ਇੱਕ ਬੰਦਾ ਸ਼ੌਕ ਦੇ ਨਾਲ ਖਾਂਦਾ ਵੇ। ਅਸੀਂ ਫਿਰ ਇੰਨਾ ਮਜ਼ਾ ਆਉਣਾ ਕਿ ਉਹ ਸਾਗ ਨੂੰ ਦਿਲ ਕਰਨਾ ਹੋਰ ਖਾਈਓ, ਮੱਖਣ ਦੇ ਟੇਸਟ ਦੀ ਵਜ੍ਹਾ ਨਾਲ ਸਾਗ ਬੜਾ ਜ਼ਬਰਦਸਤ ਹੋ ਜਾਂਦਾ ਸੀ। ਅਤੇ ਜਿਹੜਾ ਸਾਗ ਬਚ ਜਾਣਾ ਉਹ ਫਿਰ ਹਾਂਡੀ ਇਸ ਤਰ੍ਹਾਂ ਰੱਖ ਦਿੱਤੀ ਜਾਂਦੀ ਸੀ ਉਹਦੇ ਟੋਕਰੇ ਦੇ ਥੱਲੇ, ਸਵੇਰੇ ਉੱਠ ਕੇ ਫਿਰ ਸਾਗ ਨੂੰ ਗਰਮ ਕਰਨਾ ਉਹਨੂੰ, ਤੇ ਚਲੋ ਜੀ ਪਰਾਂਠੇ ਪੱਕ ਗਏ ਨੇ, ਪਰੌਂਠਿਆਂ ਦੇ ਨਾਲ ਖਾਓ ਸਾਗ, ਸਾਗ ਦਾ ਫਿਰ ਆਪਣਾ ਮਜ਼ਾ ਆਵੇ ਅਤੇ ਆਪਣਾ ਉਹ ਲੁਤਫ ਏ, ਉਹ ਮਜ਼ੇ, ਉਹ ਜ਼ਾਇਕੇ ਅੱਜ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਪਕਾਉਂਦੇ ਹਾਂ, ਬੜਾ ਅੱਛਾ ਪੱਕਦਾ ਵੇ, ਪਰ ਉਹ ਜਿਹੜਾ ਜ਼ਾਇਕਾ ਮਿੱਟੀ ਦੀ ਹਾਂਡੀ 'ਚ ਲੱਕੜਾਂ ਦੀ ਅੱਗ 'ਤੇ ਸਾਗ ਪੱਕਦਾ, ਅੱਜ ਵੀ ਮੈਂ ਕਦੀ ਪੰਜਾਬ ਜਾਵਾਂ ਸਰਦੀਆਂ ਦੇ ਸੀਜ਼ਨ 'ਚ ਤਾਂ ਮੈਂ ਜ਼ਰੂਰ ਫਰਮਾਇਸ਼ ਕਰਨੀ ਆ। ਪੱਕਦਾ ਹੀ ਹੈ ਵੈਸੇ, ਫਰਮਾਇਸ਼ ਕੀ ਹੈ ਕਿ ਉਹ ਤਾਂ ਸਰਦੀਆਂ ਦਾ ਸੀਜ਼ਨ ਹੁੰਦਾ, ਪੱਕਦਾ ਹੀ ਹੁੰਦਾ, ਪਰ ਮੈਨੂੰ ਹੁੰਦਾ ਕਿ ਨਹੀਂ ਚੁੱਲ੍ਹੇ ਇਸ, ਕਿਉਂਕਿ ਘਰਾਂ 'ਚ ਹੁਣ ਜ਼ਿਆਦਾਤਰ ਗੈਸ ਆ ਗਈ ਹੈ, ਉਹ ਫਿਰ ਹਾਂਡੀ 'ਤੇ ਪਕਾ ਲਈਦਾ, ਪਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹ ਲੱਕੜਾਂ ਦੀ ਅੱਗ 'ਤੇ ਜਿਹੜਾ ਮਿੱਟੀ ਦੀ ਹਾਂਡੀ 'ਚ ਪੱਕਦਾ ਹੋਵੇ ਨਾ, ਉਹ ਕਿਤੋਂ ਮਿਲੇ ਸਾਗ, ਅਤੇ ਉਹ ਫਿਰ ਫਰਮਾਇਸ਼ ਕਰਕੇ ਉਹ ਫਿਰ ਜਿਹੜਾ ਮੱਖਣ ਉਹ ਸਾਗ ਦਾ ਬਿਲਕੁਲ ਅਲੱਗ ਜ਼ਾਇਕਾ ਹੈ। ਅਸੀਂ ਘਰਾਂ 'ਚ ਪਕਾਉਂਦੇ ਹਾਂ, ਬੜੇ ਅੱਛੇ ਬਣਦੇ ਨੇ, ਸਾਗ ਬਹੁਤ ਅੱਛਾ ਮਿਲ ਜਾਂਦਾ ਸਭ ਕੁਛ, ਪਰ ਉਹ ਟੇਸਟ ਨਹੀਂ ਆਉਂਦਾ ਜਿਹੜਾ ਅਸੀਂ ਉਹ ਤਾਜ਼ੀ ਫੋਰੀ ਮਿੱਟੀ ਦੀ ਹਾਂਡੀ ਅਤੇ ਲੱਕੜ ਦੀ ਅੱਗ, ਉਹਦੇ 'ਚ ਜਿਹੜਾ ਸਾਗ ਪੱਕਦਾ ਉਹ ਟੇਸਟ ਬਿਲਕੁਲ ਅਲੱਗ ਹੈ। ਜਿਹਨਾਂ ਨੇ ਖਾਧਾ ਵੇ ਉਹਨਾਂ ਨੂੰ ਪਤਾ ਹੋ। ਅਤੇ ਫਿਰ ਇਸ ਤਰ੍ਹਾਂ ਵੀ ਹੁੰਦਾ ਵੀ ਸਾਡੇ ਖਾਲਾ ਸਾਨੂੰ ਭੇਜਦੇ ਹੁੰਦੇ ਸਨ ਉੱਥੋਂ ਪਕਾ ਕੇ ਸਾਗ, ਅਤੇ ਉਹ ਫਿਰ ਤੋਹਫਾ ਆਉਣਾ, ਕਦੇ ਕਿਸੇ ਨੇ ਆਉਣਾ ਤਾਂ ਖਾਲਾਂ ਨੇ ਪਕਾ ਕੇ ਭੇਜਣਾ, ਬੰਨ ਕੇ ਪੌਣਿਆਂ ਦੇ ਵਿੱਚ, ਕਿਸੇ ਪਟਾਕੀ ਵਿੱਚ, ਗਲੀਸ 'ਚ ਸਭ ਬੰਨ ਕੇ, ਇੱਕ ਡੱਬਾ ਨਾਲ ਮੱਖਣ ਨਾਲ ਮੱਕੀ ਦਾ ਆਟਾ, ਅਤੇ ਉਹ ਫਿਰ ਸਾਡੇ ਮੌਜ ਹੋ ਜਾਂਦੀ ਸੀ, ਸਾਡੀ ਐਸ਼ ਹੋ ਜਾਂਦੀ ਸੀ, ਜੋ ਖਾਲੂ ਨੇ ਆਉਣਾ ਸੀ ਇੰਨਾ ਖੁਸ਼ ਹੋਣਾ ਕਿ ਸਾਨੂੰ ਸਾਗ ਲੈ ਕੇ ਆਏ ਨੇ।
ਸਰਦੀਆਂ ਦੀ ਸੁਗਾਤ ਫਿਰ ਭੇਜੀ ਜਾਂਦੀ ਸੀ ਭੈਣਾਂ ਭਰਾਵਾਂ ਦੇ ਘਰ, ਦੂਰੋਂ ਦੂਰੋਂ ਲੋਕ ਸਫ਼ਰ ਕਰਕੇ ਦੇਣ ਆਉਂਦੇ ਸਨ। ਇੰਨੀ ਦੂਰ 400 ਕਿਲੋਮੀਟਰ ਦਾ ਫਾਸਲਾ ਸੀ ਤਕਰੀਬਨ, ਜਿੱਥੇ ਕਰਾਚੀ ਅਸੀਂ ਰਹਿੰਦੇ ਸਾਂ ਤਾਂ ਜਿੱਥੇ ਸਾਡੀ ਖਾਲਾ ਰਹਿੰਦੀ ਸੀ, ਸਾਡੇ ਖਾਲੂ ਸਾਨੂੰ ਸਾਗ ਦੇਣ ਵਾਸਤੇ ਆਉਂਦੇ ਸਨ। ਇੰਨੀਆਂ ਮੁਹੱਬਤਾਂ ਸਨ ਔਰ ਇੰਨੇ ਖਲੂਸ ਸਨ ਉਸ ਜ਼ਮਾਨੇ ਵਿੱਚ। ਅਸੀਂ ਫਿਰ ਖੁਸ਼ ਹੋਣਾ, ਫਿਰ ਸਾਗ ਆ ਜਾਣਾ ਸਾਡੇ ਘਰ, ਫਿਰ ਉਹ ਸਾਡੇ ਫੁੱਫੋ ਅੱਲਾ ਜਨਤ ਨਸੀਬ ਕਰੇ ਸਾਡੇ ਘਰ ਦੇ ਨਾਲ ਹੀ ਉਹ ਰਹਿੰਦੇ ਹੁੰਦੇ ਸਨ, ਤੇ ਉਹਨਾਂ ਵੱਲ ਅੰਮੀ ਨੇ ਪਿਆਲੇ 'ਚ ਪਾ ਕੇ ਭੇਜਣਾ, ਮੁਹੱਲੇ 'ਚ ਇੱਕ ਦੋ ਹੋਰ ਘਰਾਂ 'ਚ ਭੇਜਣਾ ਕਿ ਵੀ ਸਾਗ ਆਇਆ ਮੇਰੀ ਭੈਣ ਵੱਲੋਂ। ਸਾਗ ਫਿਰ ਇੱਕ ਸੁਗਾਤ ਦੇ ਤੌਰ 'ਤੇ ਦਿੱਤਾ ਜਾਂਦਾ ਸੀ ਕਿ ਸਾਰਿਆਂ ਨੂੰ ਚਖਾਓ ਵੀ ਥੋੜਾ ਥੋੜਾ ਪਿੰਡ ਤੋਂ ਸਾਗ ਆਇਆ ਵੇ, ਅਤੇ ਬੜਾ ਇੱਕ ਮਸ਼ਹੂਰ ਆਈਟਮ ਹੁੰਦਾ ਸੀ। ਔਰ ਅੱਜ ਵੀ ਇਸ ਤਰ੍ਹਾਂ ਹੀ ਸਾਗ ਆਉਂਦਾ, ਇਹ ਸਾਗ ਦੇ ਸ਼ੌਕੀਨ ਲੱਭਦੇ ਫਿਰਦੇ ਨੇ ਸਰਦੀਆਂ 'ਚ ਸਾਨੂੰ ਸਾਗ ਕਿਤੋਂ ਮਿਲ ਜਾਵੇ ਕਿਤੋਂ ਮਿਲ ਜਾਵੇ, ਕਿਉਂਕਿ ਉਸ ਜ਼ਮਾਨੇ 'ਚ ਤਾਂ ਫਿਰ ਵੀ ਘਰਾਂ 'ਚ ਹੰਡੀਆਂ 'ਚ ਪੱਕਦਾ ਸੀ ਕਰਦਾ ਸੀ, ਹੁਣ ਕਾਫੀ ਹੱਦ ਤੱਕ ਘੱਟ ਹੋ ਗਿਆ। ਹੁਣ ਸ਼ਹਿਰਾਂ 'ਚ ਲੋਕ ਕਹਿੰਦੇ ਨੇ ਵੀ ਅਸੀਂ ਇਹ ਗੰਦ ਨਹੀਂ ਪਾਉਣਾ, ਕੌਣ ਕੱਟੇ ਕੌਣ ਇੰਨਾ ਖਲਾਰਾ ਕਰੇ, ਅਤੇ ਉਹ ਮੁਸ਼ਕਲ ਹੁੰਦਾ ਵੇ। ਪਰ ਇਹ ਫਿਰ ਜਦੋਂ ਉੱਥੋਂ ਆਉਂਦਾ ਸੀ ਨਾ, ਸਾਡੇ ਖਾਲਾ ਭੇਜਦੇ ਸਨ ਸਾਨੂੰ, ਉਹ ਸਾਰੇ ਫਿਰ ਪੱਕਿਆ ਹੁੰਦਾ ਸੀ, ਇੱਕ ਦਿਨ ਸਫ਼ਰ ਕਰਕੇ ਆਉਂਦੇ ਸਨ। ਸਾਡੀ ਅੰਮੀ ਅਦਰਕ ਕੁੱਟ ਕੇ ਨਾ, ਅਦਰਕ ਨੂੰ ਕੁੱਟ ਕੇ ਕੁੰਡੀ 'ਚ ਪੀਸ ਕੇ ਆਉਂਦੇ, ਅਦਰਕ ਨੂੰ ਕੁੱਟ ਕੇ ਫਿਰ ਅਦਰਕ ਦਾ ਤੜਕਾ ਲਾਉਂਦੇ ਸਨ, ਅਤੇ ਨਾਲ ਫਿਰ ਅਸੀਂ ਉਹ ਮੱਖਣ ਪਾਉਣ, ਬੜਾ ਹੀ ਮਜ਼ਾ ਆਉਂਦਾ ਸੀ। ਵੀ ਅਦਰਕ ਵਾਲਾ ਸਾਗ ਵੀ ਬਹੁਤ ਸਵਾਦ ਦਾ ਹੁੰਦਾ, ਬਹੁਤ ਹੀ ਮਜ਼ਾ ਆਉਂਦਾ। ਕੁਛ ਲੋਕ ਲਸਣ ਦੀਆਂ ਭੁੱਖਾਂ ਦਾ ਤੜਕਾ ਲਾਉਂਦੇ ਨੇ, ਕੁਛ ਲੋਕ ਪਿਆਜ਼ ਅਤੇ ਹਰਾ ਧਨੀਏ ਦਾ ਤੜਕਾ ਲਾਉਂਦੇ ਨੇ। ਮੁਖਤਲਿਫ ਲੋਕਾਂ ਦੇ ਮੁਖਤਲਿਫ ਜ਼ਰਾ ਟੇਸਟ ਹੁੰਦੇ ਨੇ, ਤੜਕਾ ਤੁਸੀਂ ਕਿਸੇ ਚੀਜ਼ ਦਾ ਵੀ ਲਾ ਲਓ, ਲੇਕਿਨ ਮੈਂ ਬਗੈਰ ਤੜਕੇ ਦਾ ਜਿਹੜਾ ਤੁਹਾਨੂੰ ਦੱਸਿਆ ਨਾ, ਬਗੈਰ ਕਿਸੇ ਤੜਕੇ ਦੇ ਉਹ ਜਿਹੜਾ ਸਾਗ ਹੈ ਉਹਦਾ ਬਿਲਕੁਲ ਟੇਸਟ ਅਲੱਗ ਹੈ, ਚਾਟੀ ਦਾ ਮੱਖਣ ਵਾਲਾ। ਜਿਹੜਾ ਅਦਰਕ ਪਾ ਕੇ ਤੁਸੀਂ ਕਰਦੇ ਹੋ, ਅਦਰਕ ਦਾ ਆਪਣਾ ਟੇਸਟ ਆਉਂਦਾ, ਫਿਰ ਉਹ ਬੜਾ ਮਜ਼ੇਦਾਰ ਲੱਗਦਾ ਵੀ। ਅਤੇ ਉਹ ਸਾਗ ਜਿਹੜਾ ਖਾਣ ਵਾਲਾ ਵੇ ਨਾ ਬਈ, ਉਹ ਸਾਗ ਨੂੰ ਛੱਡ ਨਹੀਂ ਸਕਦਾ, ਖੁਸ਼ਬੂ ਸੁੰਘਦਾ ਫਿਰਦਾ ਵੇ, ਉਹ ਕਿਤੋਂ ਨਾ ਕਿਤੋਂ ਲੱਭ ਲੈਂਦਾ ਵੇ। ਅਸੀਂ ਹੁਣ ਇੱਥੇ ਜਾਂਦੇ ਹਾਂ ਕਿਉਂਕਿ ਇੱਥੇ ਠੰਡ ਹੈ, ਇੱਥੇ ਜ਼ਿਆਦਾਤਰ ਸਾਗ ਮਿਲ ਜਾਂਦਾ ਵੇ, ਕਿਉਂਕਿ ਫਰੈਸ਼ ਮਿਲ ਜਾਂਦਾ, ਕਿਉਂਕਿ ਗਰਮੀ ਜ਼ਿਆਦਾ ਨਹੀਂ ਪੈਂਦੀ, ਅਤੇ ਉਹ ਗੁੱਟੀਆਂ ਵਾਲਾ ਮਿਲਦਾ ਵੇ, ਲੈ ਕੇ ਆਉਂਦੇ ਹਾਂ। ਪਰ ਅੱਛਾ ਹੁੰਦਾ ਜਦੋਂ ਫਰੈਸ਼ ਮਿਲ ਜਾਂਦਾ, ਮੈਂ ਲੈ ਕੇ ਆਉਂਦੀ ਹਾਂ। ਫਿਰ ਨਾਲ ਮੇਥੀ ਲੈ ਕੇ ਆਉਂਦੀ ਹਾਂ, ਪਾਲਕ, ਫਿਰ ਉਹ ਹਰੀਆਂ ਮਿਰਚਾਂ ਪੀਸ ਕੇ ਕਰਕੇ ਉਹ ਨਮੂਨਾ 'ਚ ਕਰੀਦਾ, ਪਕਾਈਦਾ ਵੇ, ਅੱਛਾ ਵੀ ਬਣ ਜਾਂਦਾ ਵੇ। ਫਿਰ ਮੈਂ ਤਾਂ ਹੁਣ ਇਹ ਕਰਨੀ ਹਾਂ ਕਿ ਸੋਰੀ, ਮੈਂ ਜਿਹੜਾ ਨਾ ਮਲਾਈ ਨੂੰ ਲੈ ਕੇ ਨਾ, ਜਿਹੜੀ ਕਰੀਮ ਹੁੰਦੀ ਉਹਨੂੰ ਜਾਗ ਲਾ ਦੇਣੀ, ਜੰਮਣ ਲਾ ਦੇਣੀ ਆ ਉਹਨੂੰ, ਉਹਨੂੰ ਜਾਗ ਲਾ ਦੇਣੀ ਹੈ। ਜਾਗ ਲਾ ਕੇ ਫਿਰ ਉਹਦਾ ਫਿਰ ਮੈਂ ਮੱਖਣ ਕੱਢਣੀ ਹੈ, ਤਾਂ ਬਸ ਉਹ ਕੋਸ਼ਿਸ਼ ਕਰ ਰਹੇ ਹਾਂ ਨਾ ਉਸ ਸਟੇਜ ਦੇ ਕਰੀਬ ਤਰੀ ਅਸੀਂ ਪਹੁੰਚੀਏ। ਫਿਰ ਉਹ ਮੱਖਣ ਪਾ ਕੇ ਅਤੇ ਫਿਰ ਅਸੀਂ ਉਹ ਜਿੱਦਾਂ ਮੈਂ ਕਰਨੀ ਹੈ, ਥੋੜ੍ਹੀ ਮਿਹਨਤ ਕਾਫੀ ਕਰਨੀ ਪੈਂਦੀ ਹੈ, ਪਰ ਉਸ ਮੱਖਣ ਦਾ ਫਿਰ ਜ਼ਾਇਕਾ ਜਿਹੜਾ ਹੋਰ ਹੁੰਦਾ ਵੇ। ਜਿਹੜਾ ਤੁਸੀਂ ਦਹੀਂ ਵਾਲਾ ਮੱਖਣ ਬਣਦਾ ਹੈ, ਲੱਸੀ ਵਾਲਾ, ਉਹਦਾ ਜ਼ਾਇਕਾ ਕੁਛ ਹੋਰ ਹੁੰਦਾ, ਇੰਨਾ ਮਜ਼ਾ ਆਉਂਦਾ। ਫਿਰ ਤੁਸੀਂ ਜਿੱਦਣ ਸਾਗ ਪੱਕ ਜਾਵੇ, ਹੱਥ ਰੁਕਦਾ ਨਹੀਂ ਹੈ ਕਿ ਦਿਲ ਕਰਦਾ ਵੀ ਦੋ ਰੋਟੀਆਂ ਖਾ ਲਈਏ, ਹੋਰ ਖਾ ਲਈਏ, ਉਹ ਢਿੱਡ ਭਰ ਜਾਂਦਾ, ਪਰ ਅੱਖਾਂ ਨਹੀਂ ਭਰਦੀਆਂ, ਨੀਅਤ ਨਹੀਂ ਭਰਦੀ। ਸਾਗ ਇੰਨਾ ਬਿਹਤਰੀਨ ਚੀਜ਼ ਹੈ ਕਿ ਸਾਗ ਜਿਹੜੀ ਹੈ, ਜਿਹੜੇ ਖਾਣ ਵਾਲੇ ਨੇ ਉਹ ਕਹਿੰਦੇ ਨੇ ਸਾਨੂੰ ਰੋਜ਼ ਸਾਗ ਦੇ ਦੇਵੋ, ਸਰਦੀਆਂ ਦੇ ਸੀਜ਼ਨ 'ਚ ਅਸੀਂ ਰੋਜ਼ ਖਾ ਲਾਂਗੇ, ਇੰਨਾ ਉਹਨਾਂ ਨੂੰ ਪਸੰਦ ਹੁੰਦਾ ਵੇ। ਪਰ ਜਿਹਨਾਂ ਨੂੰ ਬਾਅਦ ਲੋਕਾਂ ਨੂੰ ਨਹੀਂ ਪਸੰਦ, ਪਰ ਉਹਨਾਂ ਦੀ ਤਾਦਾਦ ਬੜੀ ਘੱਟ ਹੈ, ਬੜੇ ਗੰਦੇ ਨੇ ਬਈ ਉਹ ਲੋਕ ਜਿਹਨਾਂ ਨੂੰ ਸਾਗ ਚੰਗਾ ਨਹੀਂ ਲੱਗਦਾ, ਸਾਨੂੰ ਤਾਂ ਬੜਾ ਚੰਗਾ ਲੱਗਦਾ, ਅਸੀਂ ਬੜੇ ਸ਼ੌਕ ਨਾਲ ਖਾਂਦੇ ਹਾਂ। ਅਤੇ ਇਸ ਜਦੋਂ ਨਾਇਆਬ ਜ਼ਮਾਨਿਆਂ ਵਿੱਚ ਇਸ ਤਰ੍ਹਾਂ ਹੁੰਦਾ ਸੀ ਕਿ ਸਾਡੇ ਅੰਮੀ ਵੀ ਜਦੋਂ ਸ਼ੌਕ ਹੁੰਦਾ ਸੀ, ਸਾਡੀ ਮਾਂ ਨੂੰ ਬੜਾ ਸ਼ੌਕ ਸੀ ਸਾਗ ਦਾ, ਅਤੇ ਸਾਰਿਆਂ ਨੂੰ ਇਸੀ ਹੁੰਦਾ ਵੇ, ਲੇਕਿਨ ਮੇਰੀ ਅੰਮੀ ਨੂੰ ਇੰਨਾ ਸ਼ੌਕ ਹੁੰਦਾ ਸੀ, ਅੰਮੀ ਕਹਿਣਾ ਪੁੱਤ ਉੱਥੋਂ ਕੋਈ ਆਏਗਾ ਫਿਰ ਲੈ ਕੇ ਆਏਗਾ। ਚਲੋ ਉਦੋਂ ਬਾਜ਼ਾਰਾਂ 'ਚ ਇਸ ਤਰ੍ਹਾਂ ਨਹੀਂ ਆਮ ਮਿਲਦਾ ਸੀ ਨਾ, ਕੋਈ ਆਉਂਦਾ ਸੀ ਪਿੰਡ ਤੋਂ ਫਿਰ ਹੀ ਸਾਗ ਆਉਂਦਾ ਸੀ, ਅਤੇ ਸਾਡੇ ਘਰ ਵਿੱਚ ਵਿਹੜਾ ਸੀ, ਉੱਥੇ ਸਾਡੀ ਅੰਮੀ ਨੇ ਛੋਟੇ ਛੋਟੇ ਐਸਾ ਕਰਕੇ ਨਾ, ਅਸੀਂ ਅੰਮੀ ਦੇ ਨਾਲ ਗੋਡੀ ਕਰਨੀ ਜ਼ਮੀਨ ਨੂੰ, ਐਸਾ ਥੋੜ੍ਹਾ ਥੋੜ੍ਹਾ ਐਸਾ ਗੋਡੀ ਕਰਕੇ ਮੇਰੀ ਅੰਮੀ ਨੇ ਉੱਥੇ ਸਾਗ ਬੀਜ ਦੇਣਾ। ਉਹ ਇਹਨਾਂ ਨੇ ਪੱਤੇ ਹੋ ਜਾਣੇ, ਅਸੀਂ ਪਾਣੀ ਪਾਉਣਾ ਡੰਡੀਆਂ ਜਿਹੀਆਂ, ਅਤੇ ਪਾਣੀ ਪਾਉਣਾ, ਉਹ ਫਿਰ ਸਾਗ ਇਹਨਾਂ ਨਾਲ ਹੋ ਜਾਣਾ। ਤਾਂ ਅੰਮੀ ਨੇ ਕਹਿਣਾ ਕਿ ਚੱਲ ਵੀ ਥੋੜ੍ਹਾ ਥੋੜ੍ਹਾ ਐਸਾ ਅੰਮੀ ਨੇ ਕੱਟ ਕੇ ਨਾ ਉੱਪਰੋਂ ਹੀ ਛੁਰੀ ਦੇ ਨਾਲ, ਅਤੇ ਅਸੀਂ ਉਹ ਫਿਰ ਸਮਝੋ ਇੱਕ ਸ਼ੌਕ ਪੂਰਾ ਕਰ ਲੈਣ ਦੱਸਾਂ ਕਿ ਸਾਗ ਖਾਣਾ ਹੋਵੇ। ਤਾਂ ਸਾਗ ਦਾ ਫਿਰ ਇੰਨਾ ਸ਼ੌਕ ਹੁੰਦਾ ਸੀ ਕਿ ਘਰ ਵਿੱਚ ਮੇਰੀ ਅੰਮੀ ਬੀਜ ਲੈਂਦੇ ਹੁੰਦੇ ਸਨ। ਫਿਰ ਮੇਰੀ ਅੰਮੀ ਨੂੰ ਬੜਾ ਸ਼ੌਕ ਸੀ ਕਿ ਕੁਛ ਨਾ ਕੁਛ ਸਬਜ਼ੀ ਲਾ ਹੀ ਰੱਖਦੇ ਸਨ, ਅਤੇ ਸਾਨੂੰ ਮੈਨੂੰ ਵੀ ਥੋੜ੍ਹੀ ਬਹੁਤ ਕੋਈ ਬਹੁਤ ਜ਼ਿਆਦਾ ਤਾਂ ਨਹੀਂ, ਲੇਕਿਨ ਜਿਹੜੀ ਥੋੜ੍ਹੀ ਬਹੁਤ ਪਹਿਚਾਣ ਹੈਗੀ ਹੈ ਕਿਸੇ ਸਬਜ਼ੀ ਦੀ ਜਾਂ ਕਿਸੇ ਚੀਜ਼ ਦੀ ਜਾਂ ਪੱਤੇ ਦੀ ਜਾਂ ਬੂਟੇ ਦੀ ਜਾਂ ਕਿਸ ਤਰ੍ਹਾਂ ਵੇਲਾਂ ਦੇਖੀਆਂ ਹੋਈਆਂ ਨੂੰ, ਇਸ ਤੋਂ ਹੀ ਕਿ ਮੇਰੀ ਅੰਮੀ ਨੂੰ ਬੜਾ ਸ਼ੌਕ ਸੀ। ਮੇਰੀ ਅੰਮੀ ਇੰਨਾ ਘਰ 'ਚ ਵੀ ਪੌਦੇ ਸ਼ੌਦੇ ਲਾ ਕੇ ਰੱਖਦੇ ਸਨ, ਖਾਸ ਕਰ ਸਬਜ਼ੀਆਂ, ਫੁੱਲਾਂ ਵਾਲੇ ਪੌਦੇ, ਇਹ ਗੁਲਾਬ ਸ਼ਲਾਬ, ਇਹ ਚੀਜ਼ਾਂ ਬਹੁਤ ਘੱਟ ਉਦੋਂ ਲੱਗਦੀਆਂ ਸਨ। ਉਦੋਂ ਸਬਜ਼ੀ ਅੰਮੀ ਮੇਰੇ ਲਾਉਂਦੇ ਸਨ, ਅਤੇ ਫਿਰ ਅਸੀਂ ਉਹ ਦੇਖਣੇ ਹੁੰਦੇ ਸਨ, ਅਤੇ ਫਿਰ ਮੈਨੂੰ ਪਛਾਣ ਹੋ ਜਾਂਦੀ ਸੀ ਵੀ ਟਿੰਡਿਆਂ ਦੀ ਵੇਲ ਲਾਈ ਹੈ, ਕੱਦੂ ਦੀ ਵੇਲ ਸਾਡੇ ਘਰ ਲੱਗੀ ਹੁੰਦੀ ਸੀ, ਛੱਲੀਆਂ ਮੇਰੀ ਮਾਂ ਲਾ ਲੈਂਦੀ ਸੀ, ਤਾਂ ਉਹ ਫਿਰ ਬੜਾ ਅੱਛਾ ਲੱਗਦਾ ਸੀ।
ਉਹ ਸਾਗ ਫਿਰ ਸਰਾਮੀ ਨੇ ਘਰ ਪਕਾ ਲੈਣਾ। ਇੱਕ ਪੱਕਦਾ ਵੀ ਗੰਧਲਾ ਦਾ ਸਾਗ ਤੇ ਕਹਿੰਦੇ ਆ ਨਾ, ਇੱਕ ਗੰਧਲਾ ਛਿਲ ਕੇ ਸਾਗ ਪੱਕਦਾ, ਉਹਨੂੰ ਪੱਤੇ ਲਾ ਕੇ ਸਾਰੇ ਐਸਾ ਗੰਧਲ ਨੂੰ ਛਿਲਿਆ ਜਾਂਦਾ, ਇੱਕ ਇੱਕ ਗੰਧਲ ਛਿਲ ਕੇ ਫਿਰ ਅੰਦਰੋਂ ਜਿਹੜਾ ਉਹ ਨਰਮ ਨਿਕਲਦੀ ਹੈ ਨਾ, ਫਿਰ ਉਹਦਾ ਸਾਗ ਪੱਕਦਾ, ਉਹ ਬੜਾ ਮਿੱਠਾ ਹੁੰਦਾ ਵੇ। ਉਹ ਮੈਨੂੰ ਇੰਨਾ ਪਸੰਦ ਨਹੀਂ, ਪਰ ਮੇਰੀ ਅੰਮੀ ਨੂੰ ਬੜਾ ਪਸੰਦ ਸੀ ਕਿ ਨਿਰੀਆਂ ਗੰਧਲਾਂ ਦਾ ਸਾਗ ਉਹ 'ਚ ਪੱਤਾ ਨਾ ਹੋਵੇ, ਅਤੇ ਉਹ ਪੱਤੇ ਵਾਲਾ ਸਾਗ ਜਿਹੜਾ ਉਹਦਾ, ਬਾਕੀ ਉਹ ਗੰਧਲਾਂ ਦਾ ਸਾਗ ਵੀ ਮੇਰੀ ਅੰਮੀ ਨੂੰ, ਕਿ ਮੈਨੂੰ ਜ਼ਰਾ ਪੱਤੇ ਵਾਲਾ ਅੱਛਾ ਲੱਗਦਾ। ਲੇਕਿਨ ਸਾਗ ਦੇ ਸੀਜ਼ਨ 'ਚ ਬਦਨਸੀਬ ਹੀ ਹੋਏਗਾ ਵੀ ਜਿਹੜਾ ਸਾਗ ਨਾ ਖਾਏਗਾ, ਅਤੇ ਬਈ ਅਗਲਾ ਸਾਲ ਤਾਂ ਫਿਰ ਪਤਾ ਨਹੀਂ ਕਿਸੇ ਨੇ ਦੇਖਿਆ ਕਿ ਨਹੀਂ ਦੇਖਿਆ, ਵੀ ਸਾਗ ਜ਼ਰੂਰ ਖਾਓ, ਸਾਗ ਦੇ ਸੀਜ਼ਨ 'ਚ ਸਾਗ ਜ਼ਰੂਰ ਖਾਓ, ਅਤੇ ਮੱਕੀ ਦੀ ਰੋਟੀ ਨਾਲ ਹੋਵੇ। ਅਸੀਂ ਜਦੋਂ ਖਾਲਾ ਦੇ ਪਿੰਡ ਜਾਂਦੇ ਹੁੰਦੇ ਸਾਂ, ਤਾਂ ਉਦੋਂ ਇਸ ਤਰ੍ਹਾਂ ਹੁੰਦਾ ਸੀ ਕਿ ਮੱਕੀ ਦੀਆਂ ਰੋਟੀਆਂ ਪਕਾਉਣੀਆਂ ਖਾਲਾ ਨੇ, ਉਹ ਬਚ ਜਾਣੀਆਂ ਮੱਕੀ ਦੀਆਂ ਰੋਟੀਆਂ, ਫਿਰ ਜਿਹੜੀਆਂ ਰਾਤ ਨੂੰ ਉਹ ਢੱਕ ਜਾਣੀਆਂ। ਸਵੇਰੇ ਖਾਲਾ ਨੇ ਜਿਹੜਾ ਚਾਟੀ 'ਚ ਆਪਣਾ ਦੁੱਧ ਦਹੀਂ ਜਮਾਇਆ ਹੁੰਦਾ ਸੀ, ਖਾਲਾ ਨੇ ਉਹਦੇ ਵਿੱਚੋਂ ਫਿਰ ਤਾਜ਼ਾ ਦਹੀਂ ਕੱਢਣਾ, ਉਹਦੇ ਵਿੱਚ ਮੱਕੀ ਦੀ ਰੋਟੀ, ਐਸਾ ਐਸਾ ਕਰਕੇ ਨਾ ਸਾਡੀ ਅੰਮੀ ਨੇ ਭੋਰਨੀ ਹੱਥਾਂ ਦੇ ਨਾਲ, ਐਸਾ ਐਸਾ ਭੋਰ ਕੇ ਛੋਟੇ ਛੋਟੇ ਬਰੀਕ ਕਰਕੇ ਨਾ ਦਹੀਂ 'ਚ ਪਾ ਦੇਣੀ, ਅਸਾਂ ਮਿਕਸ ਕਰਨੀ। ਅੰਮੀ ਨੇ ਕਿਹੜਾ ਖਾਓ, ਇੰਨੀ ਮਜ਼ੇ ਦੀ ਲੱਗਦੀ ਹੈ ਜਿਹਨਾਂ ਨੇ ਖਾਧੀ ਹੈ ਨਾ, ਬਈ ਅੱਜ ਕੱਲ੍ਹ ਦੇ ਕੀ ਸੀਰੀਅਲ ਅਤੇ ਇਹ ਚੀਜ਼ਾਂ ਜਿਹੜੀਆਂ ਅਸੀਂ ਖਾਂਦੇ ਹਾਂ ਨਾਸ਼ਤਿਆਂ 'ਚ, ਬਿਹਤਰੀ ਬੜੇ ਅੱਛੇ ਅੱਛੇ ਅਸੀਂ ਕਹਿੰਦੇ ਹਾਂ, ਬੜੇ ਅੱਛੇ ਅਸੀਂ ਫੂਡ ਖਾਧੇ ਨੇ, ਲੇਕਿਨ ਮੱਕੀ ਦੀ ਰੋਟੀ ਦਹੀਂ 'ਚ ਭੋਰ ਕੇ ਜਿਹਨੇ ਖਾਧੀ ਹੈ ਉਹਨੂੰ ਪਤਾ ਹੈ ਉਸ ਸਵਾਦ ਦਾ। ਅਤੇ ਅਸੀਂ ਜੇ ਖਾਂਦੇ ਹੁੰਦੇ ਸਾਂ, ਮੇਰੀ ਬੜੀ ਫੇਵਰੇਟ ਹੁੰਦੀ ਸੀ ਕਿ ਮਿੱਠਾ ਮਿੱਠਾ ਦਹੀਂ ਘਰ ਦਾ, ਉਦੋਂ ਮੱਕੀ ਦੀ ਰੋਟੀ, ਉਹ ਬੜਾ ਮਜ਼ਾ ਆਉਂਦਾ ਹੁੰਦਾ ਸੀ ਸਵੇਰੇ, ਕਿ ਫਿਰ ਉਹ ਛਾਬੇ ਛੂਬੇ ਦੇਖਣੇ ਵੀ ਜਿਹੜੇ ਪਈਆਂ ਨੇ ਅਸੀਂ ਖਾਈਏ, ਉਹ ਜਦੋਂ ਤੱਕ ਫਿਰ ਨਾਸ਼ਤੇ ਪੱਕਦੇ ਸਾਂ, ਸਾਰੇ ਆਟੇ ਗੁੰਨਣੇ ਔਰਤਾਂ ਨੇ ਉੱਠ ਕੇ, ਫਿਰ ਉਹ ਕਰਨਾ ਤਾਰਾਂ ਕੱਢਣੀਆਂ, ਅਤੇ ਉਦੋਂ ਤੱਕ ਫਿਰ ਕੁਛ ਹੁੰਦਾ ਸੀ ਤਾਂ ਬੱਚਿਆਂ ਨੂੰ ਦੇ ਦੇਣਾ ਕਿ ਲਓ ਵੀ ਥੋੜ੍ਹਾ ਜਿਹਾ ਖਾ ਲਵੋ ਤੁਸੀਂ, ਰੋਟੀ ਭੋਰ ਕੇ ਦੇ ਦਿੱਤੀ ਜਾਂਦੀ ਸੀ। ਕੁਛ ਲੋਕ ਫਿਰ ਉਹ ਸ਼ੱਕਰ ਵਗੈਰਾ ਵੀ ਪਾ ਲੈਂਦੇ ਨੇ, ਪਰ ਮੈਨੂੰ ਸਾਦੀ ਅੱਛੀ ਲੱਗਦੀ। ਤੋ ਇਹ ਫਿਰ ਯਾਦਾਂ ਨੇ ਸਰੋਂ ਦੇ ਸਾਗ ਦੇ ਹਵਾਲੇ ਦੇ ਨਾਲ, ਅੱਜ ਵੀ ਅਸੀਂ ਖਾਂਦੇ ਹਾਂ, ਕਿਤੇ ਜਾਈਏ ਤਾਂ ਸਾਗ ਦਾ ਸ਼ੌਕ ਹੁੰਦਾ, ਘਰ ਜਦੋਂ ਸੀਜ਼ਨ ਹੁੰਦਾ ਘਰ ਲਿਆ ਕੇ ਪਕਾਉਂਦੇ ਹਾਂ, ਪਰ ਸਾਗ, ਗੰਧਲਾਂ ਦਾ ਸਾਗ, ਸਰੋਂ ਦਾ ਸਾਗ, ਇਹ ਸਾਗ ਐਸੇ ਐਸੇ ਨੇ ਕਿ ਬਈ ਅਸੀਂ ਤਾਂ ਕਹਿੰਦੇ ਨੇ ਮਰ ਜਾਵਾਂਗੇ, ਸਾਡੇ ਸ਼ੌਕ ਨਹੀਂ ਖਤਮ ਹੋਣੇ ਸਾਗ ਦੇ, ਮੇਰਾ ਤਾਂ ਬਿਲਕੁਲ ਨਹੀਂ ਖਤਮ ਹੋ ਸਕਦਾ, ਮੈਨੂੰ ਬਹੁਤ ਅੱਛਾ ਲੱਗਦਾ। ਪਰ ਸਾਗ ਦੀ ਇੱਕ ਖਾਸੀਅਤ ਹੈਗੀ, ਉਹ ਥੋੜ੍ਹਾ ਜਿਹਾ ਪਰਖਰਾ ਬਣਿਆ ਹੋਵੇ, ਥੋੜ੍ਹਾ ਥੋੜ੍ਹੀ ਜਿਹੀ ਮਿਰਚ ਤੇਜ਼ ਹੋਵੇ, ਇੰਨਾ ਨਾ ਫਿੱਕਾ ਫਿੱਕਾ ਉਹ ਨਹੀਂ ਫਿਰ ਮਜ਼ੇਦਾਰ ਲੱਗਦਾ, ਹਰ ਇੱਕ ਦਾ ਆਪਣਾ ਟੇਸਟ ਹੈ, ਪਰ ਮੈਨੂੰ ਥੋੜ੍ਹਾ ਜਿਹਾ ਜਿਹੜਾ ਚਟਪਟਾ ਬਣਿਆ ਹੋਵੇ ਨਾ, ਬੜਾ ਚੰਗਾ ਲੱਗਦਾ, ਦੋਰੇ ਦੋਰੇ ਮਜ਼ੇ, ਅਤੇ ਬੜਾ ਮਜ਼ਾ ਆਉਂਦਾ ਵੇ ਕਿ ਉਹ ਕੀ ਕਹਿੰਦੇ ਨੇ, ਥੋੜ੍ਹਾ ਜਿਹਾ ਨਮਕ ਮਿਰਚ ਬਹੁਤ ਜ਼ਿਆਦਾ ਨਾ ਹੋਵੇ, ਲੇਕਿਨ ਇੱਕ ਆਮ ਹਾਂਡੀ ਨਾਲੋਂ ਥੋੜ੍ਹਾ ਜਿਹਾ ਮੈਂ ਜ਼ਿਆਦਾ ਪਾ ਦਿੰਦੀ ਹਾਂ, ਕਿ ਉਹ ਫਿਰ ਉਹ ਸਾਗ ਦਾ ਮਜ਼ਾ ਜਿਹੜਾ ਨਾ ਦੁਬਾਲਾ ਹੋ ਜਾਂਦਾ। ਬਹਿਰਹਾਲ ਉਹ ਸਾਗ ਦਾ ਸੀਜ਼ਨ ਸੀ, ਅਤੇ ਅੱਜ ਮੈਂ ਤਾਂ ਬੋਲਣ 'ਤੇ ਆਉਂਦੀ ਹਾਂ, ਤਾਂ ਰੁਕਦੀ ਵੀ ਨਹੀਂ, ਦੇਖਦੀ ਵੀ ਨਹੀਂ, ਬਹਿਰਹਾਲ ਸਾਗ ਦੇ ਹਵਾਲੇ ਦੇ ਨਾਲ ਅੱਜ ਗੱਲ ਕੀਤੀ, ਕਿਉਂਕਿ ਮੈਂ ਅੱਜ ਸੋਚ ਰਹੀ ਸਾਂ, ਮੇਰੇ ਇਸ ਤੋਂ ਮੇਰੇ ਜ਼ਿਹਨ 'ਚ ਆਇਆ ਕਿ ਮੈਂ ਅੱਜ ਸੋਚ ਰਹੀ ਸਾਂ, ਪਿਛਲੇ ਹਫ਼ਤੇ ਜਦੋਂ ਮੈਂ ਗ੍ਰੋਸਰੀ ਕਰਨ ਗਏ ਹਾਂ, ਅਤੇ ਸਾਗ ਥੋੜ੍ਹਾ ਜਿਹਾ ਬਾਸੀ ਪਿਆ ਸੀ, ਔਰ ਦੋ ਤਿੰਨ ਗੁੱਟੀਆਂ ਅੱਛੀਆਂ ਨਹੀਂ ਪਈਆਂ ਸਨ, ਤਾਂ ਫਿਰ ਅਸੀਂ ਲੈ ਕੇ ਨਹੀਂ ਆਏ ਸਾਂ, ਅਤੇ ਇਸ ਤੋਂ ਠੰਡ ਹੈ, ਤਾਂ ਮੈਂ ਇਹੀ ਸੋਚ ਰਹੀ ਸਾਂ ਕਿ ਇਸ ਹਫ਼ਤੇ ਜਦੋਂ ਅਸੀਂ ਜਾਣਾ ਹੈ ਗ੍ਰੋਸਰੀ ਕਰਨ ਵਾਸਤੇ, ਮੈਂ ਸਾਗ ਲੈ ਕੇ ਆਵਾਂਗੀ, ਬੜਾ ਦਿਲ ਪਿਆ ਕਰਦਾ ਵੇ। ਕਰੀਮ ਮੈਂ ਲੈ ਕੇ ਆ ਗਈ ਸਾਂ, ਕਰੀਮ ਮੈਂ ਕਿਹਾ ਜਾਗ ਲਾ ਦਾਂਗੀ, ਸਾਗ ਆ ਜਾਏਗਾ ਅਤੇ ਉਹਨੂੰ ਫਿਰ ਦਹੀਂ ਲਾ ਕੇ ਛੱਡ ਦੇਵਾਂਗੀ, ਤਾਂ ਕਿ ਤਾਜ਼ਾ ਮੱਖਣ ਮੈਂ ਕੱਢਾਂ। ਇਸ ਤਰ੍ਹਾਂ ਫਿਰ ਕੋਸ਼ਿਸ਼ ਕਰਦੀ ਰਹਿੰਦੀ ਹਾਂ ਕਿ ਉਸ ਜ਼ਮਾਨਿਆਂ 'ਚ ਤਾਂ ਅਸੀਂ ਵਾਪਸ ਨਹੀਂ ਜਾ ਸਕਦੇ ਹਾਂ, ਉਸ ਜ਼ਮਾਨਿਆਂ ਨੂੰ ਤਾਂ ਅਸੀਂ ਸਿਰਫ ਯਾਦ ਕਰ ਸਕਦੇ ਹਾਂ, ਪਰ ਚਲੋ ਅਸੀਂ ਕੋਸ਼ਿਸ਼ ਕਰਕੇ ਉਹ ਜਿਹਾ ਮਾਹੌਲ ਬਣਾ ਲੈਂਦੇ ਹਾਂ ਕਿ ਛਾਬੇ 'ਚ ਰੋਟੀ ਰੱਖ ਲਈਏ, ਸਾਗ ਪਕਾ ਕੇ ਰੱਖ ਲਈਏ, ਨਾਲ ਤਾਜ਼ਾ ਮੱਖਣ ਦਾ ਪੇੜਾ ਹੋਵੇ, ਅਤੇ ਰੋਟੀ ਖਾਈ ਅਦਰਕ ਦਾ ਤੜਕਾ ਲੱਗਿਆ ਹੋਵੇ, ਤਾਂ ਅਸੀਂ ਉਹ ਮਾਹੌਲ ਬਣਾ ਲਈਏ ਕਿ ਮਿਲਦਾ ਜੁਲਦਾ, ਕਿ ਵੀ ਕਿਸੇ ਜ਼ਮਾਨਿਆਂ 'ਚ ਅਸੀਂ ਖਾਂਦੇ ਸਾਂ, ਅਤੇ ਅਸੀਂ ਉਹ ਜ਼ਮਾਨਿਆਂ ਨੂੰ ਭੁੱਲੇ ਨਹੀਂ ਹਾਂ। ਇਹ ਜ਼ਮਾਨਾ ਕੋਈ ਵੀ ਹੋਵੇ, ਜਦੋਂ ਜਿਹੜੇ ਤੁਹਾਡੀ ਚੀਜ਼ਾਂ ਤੁਹਾਨੂੰ ਸ਼ੌਕ ਹੁੰਦਾ, ਜਿਹੜੇ ਤੁਹਾਡੇ ਦਿਲ ਵਿੱਚ ਮਤਲਬ ਵੱਸਦੇ ਨੇ ਲੋਕ, ਜਾਂ ਜਿਹੜੀਆਂ ਤੁਸੀਂ ਚੀਜ਼ਾਂ ਖਾਧੀਆਂ ਹੁੰਦੀਆਂ ਉਹਨਾਂ ਦੇ ਟੇਸਟ, ਉਹ ਤੁਸੀਂ ਭੁੱਲ ਨਹੀਂ ਸਕਦੇ ਹੋ। ਅਤੇ ਇਹ ਮੇਰੀਆਂ ਯਾਦਾਂ ਸਨ ਸਾਗ ਦੇ ਹਵਾਲੇ ਦੇ ਨਾਲ, ਕਿ ਅਸੀਂ ਬਚਪਨ 'ਚ ਵੀ ਖਾਧਾ ਅਤੇ ਹੁਣ ਤੱਕ ਖਾ ਰਹੇ ਹਾਂ। ਕਦੀ ਐਸਾ ਨਹੀਂ ਹੋਇਆ ਕਿ ਸਾਗ ਹੋਵੇ ਅਤੇ ਅਸੀਂ ਨਖਰਾ ਕੀਤਾ ਹੋਵੇ ਕਿ ਵੀ ਅਸੀਂ ਰੋਟੀ ਨਹੀਂ ਖਾਣੀ। ਅੱਜ ਕੱਲ੍ਹ ਦੇ ਬੱਚੇ ਸਾਗ ਦਾ ਨਾਂ ਸੁਣ ਕੇ ਐਨ ਮੂੰਹ ਇੱਧਰੋਂ ਇੱਧਰ ਲੈ ਜਾਂਦੇ ਨੇ, ਇੱਧਰੋਂ ਇੱਧਰ ਲੈ ਜਾਂਦੇ ਨੇ ਵੀ ਅਸੀਂ ਨਹੀਂ ਖਾਣਾ। ਅਤੇ ਮੈਂ ਉਹਨਾਂ ਸ਼ਕਲਾਂ ਦੇਖਦੀ ਹਾਂ, ਮੈਂ ਕਹਿੰਦੀ ਹਾਂ ਬਈ ਕਿੱਡੇ ਬਦਕਿਸਮਤ ਲੋਕ ਨੇ ਜਿਹੜੇ ਸਾਗ ਨਹੀਂ ਖਾਂਦੇ। ਸਾਡੇ ਵਰਗੇ ਤਾਂ ਸਾਗ ਦੇ ਨਾਂ ਤੋਂ ਆ ਬਾਛਾਂ ਖਿਲ ਜਾਂਦੀਆਂ ਨੇ, ਇੱਥੇ ਤੱਕ ਕਿ ਵੀ ਸਾਗ ਆ ਗਿਆ ਵੇ। ਤਾਂ ਹੁਣ ਮੈਂ ਚੱਲ ਰਹੀ ਹਾਂ, ਫਿਰ ਇਨਸ਼ਾਅੱਲਾ ਅਸੀਂ ਫਿਰ ਕਿਸੇ ਹੋਰ ਗੱਲ ਉਸ ਦੇ ਹਵਾਲੇ ਨਾਲ ਵੀ ਗੱਲ ਕਰਾਂਗੇ। ਅਤੇ ਸਾਗ ਦੇ ਹਵਾਲੇ ਨਾਲ ਅੱਜ ਗੱਲ ਕੀਤੀ ਹੈ, ਸਰਦੀਆਂ ਨੇ, ਸਰੋਂ ਦਾ ਸਾਗ ਦਾ ਸੀਜ਼ਨ ਹੈ, ਜ਼ਰੂਰ ਖਾਓ ਪਕਾ ਕੇ,
ਤੇ ਆਪਣੇ ਆਪਣੀਆਂ ਰਵਾਇਤ ਨੇ ਸਾਡੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਛੱਡੋ ਨਾ, ਭੁੱਲੋ ਨਾ, ਤੇ ਖਾਂਦੇ ਰਹੋ ਬਈ, ਰੱਜ ਰੱਜ ਕੇ ਖਾਓ, ਰੱਜ ਰੱਜ ਕੇ ਖਾ ਬੇਲੀਆ, ਦੱਬ ਦੱਬ ਕੇ ਵਾ, ਰੱਜ ਰੱਜ ਕੇ ਖਾ ਬੇਲੀਆ, ਦੱਬ ਦੱਬ ਕੇ ਵਾ। ਇਹ ਸਾਡੇ ਉਹ ਰੇਡੀਓ ਸੁਣਦੇ ਹੁੰਦੇ ਸਰ, ਉਹਦੇ ਵਿੱਚ ਆਉਂਦਾ ਹੁੰਦਾ ਸੀ, ਤੇ ਉਹ ਮੈਨੂੰ ਇੱਕਦਮ ਯਾਦ ਆ ਗਿਆ ਉਹ ਜੁਮਲਾ। ਤੇ ਹੁਣ ਮੈਂ ਚੱਲਦੀ ਹਾਂ, ਫਿਰ ਇਨਸ਼ਾਅੱਲਾ ਅਸੀਂ ਕਿਸੇ ਟੋਪਿਕ ਦੇ ਹਿਸਾਬ ਨਾਲ ਆਉਂਦੇ ਹਾਂ। ਜੇ ਕਿਸੇ ਨੂੰ ਸਾਗ ਦੇ ਹਵਾਲੇ ਨਾਲ ਇਹ ਗੱਲਬਾਤ ਚੰਗੀ ਲੱਗੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਜਾਂ ਤੁਹਾਡੀ ਕੋਈ ਐਸੀ ਯਾਦ ਹੋਵੇ ਸਾਗ ਦੇ ਹਵਾਲੇ ਨਾਲ ਕਿ ਤੁਸੀਂ ਸ਼ੇਅਰ ਕਰਨਾ ਚਾਹੋ, ਜਾਂ ਐਸੀ ਗੱਲ ਹੋਵੇ ਤੁਹਾਡੇ ਜ਼ਿਹਨ ਵਿੱਚ ਕਿ ਤੁਹਾਡੇ ਇਲਾਕੇ 'ਚ ਕਿਸ ਤਰ੍ਹਾਂ ਕਿ ਕੁਛ ਹੋਰ ਤਰੀਕੇ ਨਾਲ ਪੱਕਦਾ ਵੇ। ਸਾਗ ਦੇ ਵੀ ਮੁਖਤਲਿਫ ਤਰੀਕੇ ਨੇ ਸਾਰੇ ਪਕਾਉਣ ਦੇ, ਬਹੁਤ ਅਲੱਗ ਅਲੱਗ ਤਰੀਕਿਆਂ ਨਾਲ ਵੀ ਪੱਕਦਾ ਵੇ, ਅਤੇ ਤੁਸੀਂ ਮੇਰੇ ਨਾਲ ਸ਼ੇਅਰ ਕਰਿਓ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਤਾਂ ਮੈਨੂੰ ਖੁਸ਼ੀ ਹੋਏਗੀ, ਅਤੇ ਜੇ ਲਾਈਕ ਕਰ ਦਿਓਗੇ ਤਾਂ ਤੁਹਾਡਾ ਭਲਾ ਹੋਏਗਾ, ਹੋਰ ਖੁਸ਼ੀ ਹੋਏਗੀ। ਹੁਣ ਮੈਂ ਚੱਲਦੀ ਹਾਂ, ਅੱਲਾ ਹਾਫਿਜ਼ ਅਤੇ ਰੱਬ ਰਾਖਾ।